ਖਾ ਸਕਦੇ ਡਾਇਰੈਕਟ ਮੈਂ ਨਹੀਂ ਖਾਣੀ ਤਾਂ ਮੈਂ ਖਾ ਜਾਣਾ ਧੋ ਕੇ ਖਾਇਓ मैं बाहर लभदी रही साडे अपने देखो किन्नियां तूतियां लगे दिस दी इत्थे की आ तूतियां ना शहतूत पर बहुत सारियां पहला देख लियो इन्हां च कई बार कुछ हुंदा भी आ अपने घर ही है मैं दूसरा लेके आनी स्टैंड कुछ है तो नहीं इन्हां च देखोगे तोड़ के कोई नहीं खा सकदे डायरेक्ट मैं नहीं खानी तां धो के खाओ चल थले कर सारी चिट्टियां ना तोड़े दूजिया भी आ पिंक वाली ज्यादा तोड़ दे चिट्टियां दो तीन थी मैं बाहर लग रही थी अपने मैं बाहर तोड़ के बना दी थी की बात तेरे पर नहीं है वो सॉफ्ट बहुत है ना वो टाइम के थले कपड़ा तुम शर्ट के कर रहे हो अलग ना खाली दूध तोड़ के लगा नहीं वो खाली दूध ही तोड़ के लगा ਅਈ ਦਾ ਆਪਣਾ ਉੱਥੇ ਚੜਦੇ ਨਾ ਮੇਰੀ ਮੱਪੂ ਮੈਂ ਅਸੀਂ ਉਹ ਤੂਤੇ ਚਾਰ ਚਾਰ ਤੂਤੇ ਤੋੜੀਆਂ ਸੀ ਉਹਦੇ ਵਿਆਹ ਨੂੰ ਉੱਥੇ ਜਾ ਕੇ ਮੈਂ ਨਾ ਆਇਆ ਮੈਂ ਉੱਥੇ ਗੱਲ ਨਹੀਂ ਸੁੱਧੇ ਨਾ ਖਾਈ ਜਾਓ ਨਾ ਮਾ ਖਾ ਲਈ ਪਹਿਲਾਂ ਬੌਸ ਕਰ ਉਹ ਬੌਸ ਨਹੀਂ ਲੱਗ ਨਹੀਂ ਕੋਈ ਰੈਸਟ ਉੱਪਰ ਦਿੰਨੇ ਜ਼ਿਆਦਾ ਉਹ ਡਰ ਗਿਆ ਨਾ ਦੇਖੇ ਲਗਾ ਕੇ ਲਫਾ ਤੋੜ जी तोड़ के बाहरों तूतियां ते खा के देखांगे हजे रेंस करनियां थोड़ियां जिहियां क्योंकि हजे पूरी तरह पक्कियां नहीं लगदियां ना चंगी तरह इन्हां नूं चेक करूंगी तो फिर खावांगे आपां मैनूं तां पता नहीं सी साडे घरे हैगा तूत मैं कल गल्लां करी जांदी सी तूत दे बारे बाहर बैठ के ते जिहड़े साडे जिन्हां दे असीं रहिंदे आ ना तां उन्हां दी मैनूं कॉल आई मैनू कहिंदे अपने पिछे तो बहुत तूतियां लगियां मैं अपने पिछे की अपने क्योंकि पहला बहुत छोटा जिहा सी इह वाला ना जिहड़ा तूत सीगा तो मैनू पता भी नहीं सी इह तूत आ तो जदों मैं जाके देखिया भरिया पिया वैसे पूरा उह सत श्री अकाल जी मेरे वल्लों सारिआं नूं आई होप तुसीं सारे बिल्कुल ठीक ठाक होवोंगे ते रब दा शुकर असीं भी बिल्कुल ठीक ठाक आ तुसीं देख ही लिया ते असीं पिछली साडी जिहड़ा बैकयार्ड आ उत्थे शहतूत आ ना शहतूत लग्गा आ जिहदे ते तूतियां लगदियां तां असीं उह तोड़ के आए आ तुसीं देख ही लिया होना मैनू पता ही नहीं सी कि पिछे लगा है ना जिन्ना दे असीं घरे रहिंदे आ ते मैनू उन्हां ने जो कॉल की तो मैं बड़ी खुश हो गई रात नूं उन्हां दी कॉल आई उन्होंने मैनू फोटो भी भेजी वह मैं हो सकता इहदे विच शेयर करूँगी तो फिर मेरे को कल टाइम नहीं परसों आई सी उन्हां दी कॉल रात कल मेरे को टाइम नहीं सी फिर मैं अज जा के मैं कहा पता नहीं हजे मेरा ना ब्लॉग अपलोड भी नहीं होया सी मैं कहा देख लो किस तरह पता लग जाता कि मैं तूतां दी गल कर रही सी ते साडे घरे पिछे लगा होया मैं देखिया मैं बड़ी खुश होई मज़ा आ गया अज देख के बाहर तो पर चप्पल सारिया गंदियां हो गई मैं बाहर जाके वॉश करके आई हाँ तो अज आ संडे आ वाली लिपस्टिक ना मैं बस ट्राई कर रही थी बड़े ना कलर मशहूर किया जी ये कलर बहुत सोहना लगता पर कह नहीं देंगे है कि हरेक कलर हरेक लिए नहीं बनया है गा मेरे इन्ना मैनू अपने आप में लगता कि सजदा नहीं मैं बस लिप गलॉस जहा लाइक पिंक शेड जोड़े होंगे ना मैं उ चंगे लगते अपने आप में जस्ट मैं ट्राई किया कल असी जा रहे हैं कि मैं सूट भी कढ़ के हटी हाँ जिहड़ा मैं सूट कढ़िया सी ना ग्रे वाला शायद तुसी मेरे जिन्हां ने पिछले ब्लॉग देखे देखे होने आ जिहड़ा मैं
ਸਿੱਖ ਡੇ ਪਰੇਡ ਜਾਣ ਲਈ ਕੱਢਿਆ ਸੀ ਗ੍ਰੇ ਕਲਰ ਦਾ ਸੂਟ ਆ, ਸ਼ਾਇਦ ਮੈਂ ਉਹ ਵਾਲਾ ਪਾ ਕੇ ਜਾਊਂਗੀ, ਬਾਕੀ ਦੇਖਦੇ ਹਾਂ। ਵਾਸ਼ ਕਰ ਲਈਆਂ ਮੈਂ ਚੰਗੀ ਤਰ੍ਹਾਂ, ਹੁਣ ਇਹਨੂੰ ਰਿੰਸ ਕਰ ਲਿਆ, ਹੁਣ ਮੈਂ ਤੁਹਾਨੂੰ ਖਾ ਕੇ ਦੱਸਦੀ ਹਾਂ ਕਿੱਦਾਂ ਦਾ ਟੇਸਟ ਆ। ਮੈਨੂੰ ਤਾਂ ਯਾਦ ਵੀ ਭੁੱਲ ਗਿਆ ਕਿ ਟੇਸਟ ਕਿੱਦਾਂ ਦਾ ਹੁੰਦਾ ਇਹਨਾਂ ਦਾ, ਹੁਣ ਖਾ ਕੇ ਦੇਖਦੀ ਹਾਂ। ਹੁਣ ਮੈਂ ਖਾ ਕੇ ਦੇਖਦੀ ਹਾਂ ਕਿ ਟੇਸਟ ਇੰਡੀਆ, ਸੱਚੀ ਕਹਿੰਦੇ ਧੋਂਦੇ ਵੀ ਨਹੀਂ ਹੁੰਦੇ ਸੀ ਇੱਥੇ, ਦੇਖ ਲਓ ਕਿੰਨਾ ਡਰ ਪੈ ਜਾਂਦਾ। ਬਹੁਤ ਸਵਾਦ ਆ ਹਨਾ, ਹੁਣ ਮੈਂ ਹੋਰ ਥੋੜ ਕੇ ਲੈ ਕੇ ਆਉਂਗੀ ਬਾਅਦ। ਸਵਾਦ ਵੀ ਜ਼ਿਆਦਾ, ਕਿ ਮੈਨੂੰ ਤਾਂ ਸਵਾਦ ਹੀ ਭੁੱਲ ਗਿਆ ਸੀ ਕਿੱਦਾਂ ਦਾ। ਤੁਸੀਂ ਤਾਂ ਉਦਾਂ ਹੀ ਤੋੜ ਖਾਂਦੇ ਰਹੇ ਬਾਹਰ, ਧੋ ਕੇ ਖਾਇਆ ਕਰੋ। ਬਹੁਤ ਵੀ ਮੈਨੂੰ ਡਰ ਲੱਗਦਾ ਸੀ ਕੋਈ ਕੁਛ ਜੀਵ ਜੂ ਨਾ, ਪਹਿਲਾਂ ਮੈਂ ਤੋੜ ਤੂੜ ਕੇ ਦੇਖਿਆ, ਚੈੱਕ ਕੀਤਾ ਦੋ ਤਿੰਨ ਨੂੰ, ਪਰ ਬਹੁਤ ਮਿੱਠੀਆਂ ਆ, ਬਹੁਤ ਜ਼ਿਆਦਾ ਮਿੱਠੀਆਂ ਆ। ਮੈਂ ਹੋਰ ਤੋੜ ਕੇ ਲੈ ਕੇ ਆਊਂਗੀ, ਨਾਲੇ ਮੈਂ ਇਹਨਾਂ ਦੇ ਨਾ ਕੱਢ ਕੇ ਬੈਨੀਫਿਟ ਦੇਖੂਗੀ ਕੀ ਆ ਪਹਿਲਾਂ। ਕੁਛ ਵੀ ਖਾ ਲਓ ਜੇ ਖਾਣੀਆਂ ਤਾਂ। ਇੰਡੀਆ ਕੌਣ ਕੌਣ ਖਾਂਦਾ ਹੁੰਦਾ, ਹਜੇ ਵੀ ਲੋਕੀ ਖਾਂਦੇ ਆ ਜਾਂ ਨਹੀਂ? ਸਾਡੇ ਟਾਈਮ ਤੇ ਕੋਈ ਹੁੰਦਾ ਨਹੀਂ ਸੀ ਨਾ ਘਰ ਦੇ, ਇੰਨਾ ਪੈਸੇ ਨਹੀਂ ਦਿੰਦੇ ਸੀ ਬਾਹਰੋਂ ਖਾਣ ਲਈ ਜ਼ਿਆਦਾ। ਫਿਰ ਹੁੰਦਾ ਸੀ ਕਿ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਸੀ, ਬੇਰ, ਹੋਰ ਕੀ ਹੁੰਦਾ ਸੀ, ਜਾਮਣਾ, ਗੰਨੇ, ਸ਼ਲਗਮ, ਮੂਲੀਆਂ, ਸ਼ਹਿਤੂਤ, ਤੂਤੀਆਂ, ਬੇਰ, ਅਤੇ ਬੇਰ ਸਭ ਤੋਂ ਜ਼ਿਆਦਾ ਹੁੰਦੇ ਸੀ ਨਾ, ਬੇਰ ਵਗੈਰਾ ਖਾਈਦੇ ਸੀ। ਇਹਨਾਂ ਚੀਜ਼ਾਂ ਕਰਕੇ ਅਸੀਂ ਹੈਲਥੀ ਰਹਿੰਦੇ ਸੀ, ਤਾਂ ਅੱਜ ਦੇਖ ਲਓ ਆਪਾਂ ਇਹਨਾਂ ਚੀਜ਼ਾਂ ਨੂੰ ਖਾਣਾ ਛੱਡਤਾ ਆ, ਅਤੇ ਤਾਂ ਹੀ ਅਸੀਂ ਹੌਲੀ ਹੌਲੀ ਬਿਮਾਰੀਆਂ ਵੱਲ ਨੂੰ ਭੱਜ ਗਏ ਹਾਂ। ਬਾਹਰ ਸ਼ਹਿਤੂਤ ਦਾ ਤੋੜ ਲਏ ਸੀ, ਉਹਦੇ ਨਾਲ ਚੱਪਲਾਂ ਸਾਰੀਆਂ ਮੇਰੀਆਂ ਗਿੱਲੀਆਂ ਹੋ ਗਈਆਂ ਸੀ, ਅਤੇ ਚੱਪਲਾਂ ਗਿੱਲੀਆਂ ਹੋਈਆਂ ਬਸ ਮਿਲਦੀਆਂ, ਅਤੇ ਮੇਰੀਆਂ ਜਿਹੜੀਆਂ ਮੈਂ ਪਾਈਆਂ ਹੋਈਆਂ ਸੀ, ਉਹਦੇ ਚੱਕਰ 'ਚ ਕੀ ਹੋਇਆ ਸਾਰਾ, ਫਿਰ ਮੈਨੂੰ ਇੱਥੋਂ ਵਾਸ਼ ਕਰਨਾ ਪਿਆ, ਕਿਉਂਕਿ ਚੱਪਲਾਂ ਜਦੋਂ ਧੋਂਦੀ ਸੀ ਉਹਨਾਂ ਤੋਂ ਗੰਦ ਜਿਹਾ ਬਹੁਤ ਨਿਕਲੇ, ਅਤੇ ਬੈਕ ਜਾੜ ਫਿਰ ਮੈਨੂੰ ਧੋਣਾ ਪਿਆ। ਚੱਪਲਾਂ ਮੈਂ ਉੱਥੇ ਪਾਈਆਂ ਹੋਈਆਂ, ਡਾਟਰ ਦੀਆਂ ਪਾਈਆਂ ਸੀ ਮੈਂ, ਇੱਥੇ ਮੈਂ ਧੁੱਪੇ ਪਾਤੀਆਂ ਸੀ ਥੋੜ੍ਹੀਆਂ ਜਿਹੀ ਵਾਸ਼ ਕਰਕੇ, ਹੁਣ ਚੁੱਕ ਲੈਂਦੇ ਹਾਂ, ਦੇਖ ਲਈ ਗਿੱਲੀਆਂ ਹੀ ਪਈਆਂ ਹਜੇ ਤਾਂ। ਇੱਕ ਪਾਸੇ ਤਿਆਰੀ ਹੋ ਰਹੀ ਆ ਮਟਰ, ਮੈਕਸ ਵੈਜੀਟੇਬਲ ਜਿੰਨੀਆਂ ਵੀ ਮੇਰੇ ਕੋਲ ਹੈਗੀਆਂ ਆ ਉਨੀਆਂ ਮੈਂ ਪਾਊਂਗੀ। ਮਟਰ ਆ, ਗਾਜਰਾਂ ਆ, ਗੋਭੀ ਪਈ ਆ, ਆਲੂ, ਪਿਆਜ, ਅਤੇ ਇਹਦੇ ਬਣਾਵਾਂਗੇ ਮੈਕਸ ਵੈਜੀਟੇਬਲ ਰਾਈਸ, ਅਤੇ ਨਾਲ ਇਹਦੇ ਖਾਵਾਂਗੇ ਆਪਾਂ ਦਹੀਂ ਭੱਲੇ। ਮੈਂ ਬਣਾ ਕੇ ਰੈਡੀ ਕਰ ਲਿਆ, ਇਹਨੂੰ ਰੱਖ ਦਾਂਗੇ ਫਰਿੱਜ 'ਚ, ਅਤੇ ਹੁਣ ਮੈਕਸ ਵੈਜੀਟੇਬਲ ਰਾਈਸ ਮੈਂ ਪਹਿਲਾਂ ਬਣਾ ਲੈਣੀ ਆ, ਉਹਦੇ ਤੋਂ ਬਾਅਦ ਜਾਣਾ ਆ ਬਾਹਰ ਨੂੰ, ਅਤੇ ਤੁਹਾਨੂੰ ਵੀ ਨਾਲ ਲੈ ਕੇ ਜਾਵਾਂਗੀ, ਅਤੇ ਦਿਖਾਉਂਦੇ ਹਾਂ ਤੁਹਾਨੂੰ ਕਿੱਥੇ ਜਾ ਰਹੇ ਹਾਂ ਅਸੀਂ। ਸ਼ਾਮ ਦੀ ਚਾਹ ਦੇ ਟਾਈਮ ਲਈ ਜਿਸ ਤਰ੍ਹਾਂ ਮੈਂ ਚੇਂਜ ਕੀਤਾ ਹੋਇਆ ਆ, ਮੈਂ ਖਾਣੇ ਪਾ ਕੇ ਦੁੱਧ ਉਹ ਗਰਮ ਕਰ ਲਿਆ ਆ ਹਸਬੈਂਡ ਲਈ ਅਤੇ ਮੇਰੇ ਲਈ। ਮੈਂ ਤਾਂ ਹੁਣ ਹੀ ਬਸ ਥੋੜ੍ਹੇ ਟਾਈਮ ਤੱਕ ਪੀਵਾਂਗੀ, ਹਸਬੈਂਡ ਗਏ ਬੇਟੇ ਨੂੰ ਬਾਹਰ ਲੈ ਕੇ ਗਏ ਹੋਏ ਆ, ਅਤੇ ਜਦੋਂ ਤੱਕ ਉਹ ਆਉਣਗੇ ਫਿਰ ਉਹ ਆਪਣਾ ਪੀ ਲੈਣਗੇ। ਮੈਂ ਇਹੀ ਸੀ ਕਿ ਮੈਂ ਤੁਹਾਨੂੰ ਬਾਹਰ ਜਿਹੜਾ ਆ ਨਾਲ ਲੈ ਕੇ ਜਾਊਂਗੀ, ਪਰ ਮੈਨੂੰ ਲੱਗਦਾ ਨਹੀਂ, ਹੋ ਸਕਦਾ ਮੈਂ ਨੈਕਸਟ ਵਲੋਗ 'ਚ ਅਪਲੋਡ ਕਰ ਦੂੰਗੀ, ਕਿਉਂਕਿ ਫਿਰ ਨਹੀਂ ਇਹ ਵਾਲਾ ਵਲੋਗ ਆ ਬਹੁਤ ਲੰਬਾ ਹੋ ਜੂਗਾ, ਫਿਰ ਪਤਾ ਨਹੀਂ ਮੇਰੇ ਤੋਂ ਬਣੇ ਨਾ ਬਣੇ, ਅਤੇ ਫਿਰ ਵਲੋਗ ਦਾ ਐਂਡ ਕਰਨਾ, ਕਿਉਂਕਿ ਮੈਨੂੰ ਇਹ ਵਲੋਗ ਆ ਜਿਹੜਾ ਐਡਿਟ ਕਰਕੇ ਅੱਜ ਹੀ ਮੈਂ ਅਪਲੋਡ ਕਰਨਾ ਹੁੰਦਾ, ਜਿੱਦਾਂ ਹੁਣ 1:15 ਦਾ ਟਾਈਮ ਹੋ ਚੁੱਕਿਆ ਆ, ਅਤੇ ਇਸ ਤੋਂ ਬਾਅਦ 'ਚ ਕੁਕਿੰਗ ਕਰਨ ਤੋਂ ਬਾਅਦ 'ਚ ਐਡੀਟਿੰਗ ਕਰੂੰਗੀ, ਅਪਲੋਡ ਕਰੂੰਗੀ, ਫਿਰ ਬਾਹਰ ਜਾਣਾ ਆ ਤਾਂ ਫਿਰ ਪਤਾ ਨਹੀਂ ਲੱਗਦਾ ਹੈ ਨਾ, ਇਸ ਕਰਕੇ ਅੱਜ ਦੇ ਵਲੋਗ ਦਾ ਮੈਂ ਆਪਾਂ ਇੱਥੇ ਹੀ ਕਰਦੇ ਐਂਡ। ਅਤੇ ਆਈ ਹੋਪ ਅੱਜ ਦਾ ਵਲੋਗ ਤੁਸੀਂ ਇੰਜੋਏ ਕੀਤਾ ਹੋਊਗਾ, ਅਤੇ ਜੇ ਮੇਰੇ ਵਲੋਗ ਨੂੰ ਥੋੜ੍ਹਾ ਜਿਹਾ ਇੰਜੋਏ ਕਰਦੇ ਹਾਂ ਤਾਂ ਪਲੀਜ਼ ਮੇਰੇ ਵਲੋਗ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਦਿਆ ਕਰੋ, ਲਾਈਕ ਜ਼ਰੂਰ ਕਰਦਿਆ ਕਰੋ, ਅਤੇ ਕਮੈਂਟ ਜ਼ਰੂਰ ਕਰਦਿਆ ਕਰੋ, ਸਾਰਾ ਕੁਛ ਬਿਲਕੁਲ ਫਰੀ ਆ, ਅਤੇ ਆਪਣੇ ਵਰਗੇ ਫਰੈਂਡਸ ਦੇ ਨਾਲ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਆ ਕਰੋ, ਆਪਣੀ ਮੋਮ ਨਾਲ, ਸਹੇਲੀ ਨਾਲ, ਭੈਣ ਦੇ ਨਾਲ, ਅਤੇ ਜੇ ਕੋਈ ਮੇਰਾ ਭਰਾ ਦੇਖ ਰਿਹਾ ਤੁਸੀਂ ਆਪਣੀ ਮੋਮ ਨਾਲ ਸ਼ੇਅਰ ਕਰ ਸਕਦੇ, ਭੈਣਾਂ ਨਾਲ ਸ਼ੇਅਰ ਕਰ ਸਕਦੇ ਹਾਂ, ਅਤੇ ਮਿਲਦੇ ਹਾਂ ਆਪਾਂ ਇੱਕ ਸੋਹਣੇ ਜਿਹੇ ਹੋਰ ਵਲੋਗ ਦੇ ਨਾਲ, ਅਤੇ ਮੈਂ ਬਣਾ ਰਹੀ ਹਾਂ ਰਾਈਸ ਤੁਹਾਡੇ ਲਈ ਵੀ ਬਣਾ ਰਹੀ ਹਾਂ, ਅਤੇ ਉਦੋਂ ਤੱਕ ਤੁਸੀਂ ਆਪਣਾ ਬਹੁਤ ਸਾਰਾ ਖਿਆਲ ਰੱਖਿਓ, ਬਾਏ ਬਾਏ, ਰੱਬ ਰੱਖਾ।